नमस्कार, खबरां दे इस बुलेटिन च तुहाडा स्वागत है। मैं हरितु ग्रोवर। पहलां पेश ने चोणवीआं खबरां। गृह मंत्रालय वल्लों प्रवासी मजदूरां नूं अपणीआं अपणीआं थावां ते टिके रहण दी हदायत। लोकां नूं राहत देण लई देश दे सारे सूबिआं ते केंद्र शासित प्रदेशां विच 21,000 तों वध राहत कैंप स्थापित। देश विच कोविड-19 नाल प्रभावित लोकां दी मौजूदा गिणती 1,466 हुई। हुण तक 132 मरीजां नूं सेहतयाब होण मगरों छुट्टी मिली। भारत में कोरोना वायरस नाल मरण वालों की गिनती 38 तक पुजी। मोहाली जिले में कोरोना वायरस की पुष्टि वाले 3 नवे मामले पाए जाने मगरों जिले में हुण तक इस महामारी नाल पीड़ितों की गिनती 10 तक पुजी। अमृतसर में भी कोरोना वायरस का एक ताज़ा मामला सामने आया। पंजाब सरकार अते वख-वख जिला प्रशासन वालों करफ्यू दौरान ऐलाने गए नवे दिशा निर्देशों नाल लोगों का जीवन होया सुखाला। रोपड़ जिला प्रशासन ने प्रवासी मजदूरों लिए जिले भर में वख-वख 37 थावां ते ठहरण ते खाण पीण के इंतजाम किए। गुरदासपुर जिला प्रशासन ने रावी दरिया तो पार 7 पिंडां दे कोई 60 परिवारों नूं खाण पीण दीआं वस्तां, राशन अते दवाइयां पहुंचाईआं। फाजिलका दे पेट्रोल पंप मालकां ने कोविड-19 दे टाकरे लई ग्राहकां नूं पेट्रोल पाउण समें मास्क लगा के आउण लई कहा। प्रधानमंत्री नरेंद्र मोदी वल्लों कोविड-19 दे टाकरे लई वध तों वध दान दी अपील तों प्रभावित बठिंडा जिले दे किसान ने कोरोना वायरस हस्पताल दी उसारी लई सरकार नूं अपनी 1 एकड़ जमीन देण दा ऐलान कीता। हुण खबरां विस्थार नाल। केंद्र सरकार ने प्रवासी मजदूरों नूं लॉकडाउन दे समय दौरान अपनियां कामकाज रिहायशी थावां ते ही रहण लई कहा है। गृह मंत्रालय ने एडवाइजरी जारी करके कहा है कि प्रवासी मजदूरों नूं उन्हां दे मालक जां मकान मालक नहीं कढ सकदे जिहड़े प्रवासी मजदूर ग्रुपां विच अपनियां कामकाजी थावां ते अते रिहायशां तों दूजे सूबिआं विच अपने घरां विच पहुंच गए ने जां रस्ते विच ने। उन्हां दी सेहत दी जांच उत्थे ही कीती जाएगी। एडवाइजरी विच कहा गया है कि मजदूरों दे बस अड्डिआं जां रेलवे स्टेशनां ते होण दी स्थिति विच उन्हां दे नाम, स्थानक पते अते अपने स्थाई पते तो इलावा मोबाइल नंबर भी नोट किए जाएंगे। जिला सेहत अधिकारियों दी टीमां इन्हां लोगों की जांच करनगियां ते कोरोना वायरस की महामारी के लक्षणों नाल पीड़ित लोगों नूं इलाज लई विशेष हस्पतालां विच अलग निगरानी हेठ रखा जाएगा अते जिन्हां विच इस बीमारी के लक्षण नहीं भी पाए जाते उन्हां दी भी जांच की जाएगी। 60 साल तो वध दी उम्र वाले अते होर बीमारियां नाल पीड़ित व्यक्तियों नूं वक्रे निगरानी केंद्रां विच भेजा जाएगा जदकि बाकी लोगों नूं अपने घर विच 14 दिनां लई सुरक्षित निगरानी विच रहना होगा। सरकार ने लोगों नूं राहत देण लई देश दे वख-वख सूबिआं ते केंद्र शासित प्रदेशां अंदर 21,000 तों वध राहत कैंप स्थापित कीते ने। दिल्ली के उप मुख्यमंत्री मनीष सिसोदिया ने कहा है कि तबलीगी जमात के निजामुद्दीन मरकज़ को पूरी तरह नाल खाली करा लिया गया है। तबलीगी समागम में हिस्सा लैन आए 2,361 लोगों को बाहर कढ़ लिया गया है। उन्होंने कहा कि वख-वख एजेंसियों वालों शुरू किए गए 36 घंटे के संयुक्त ऑपरेशन दौरान मरकज़ की इमारत को खाली कराने का काम अज सवेरे 4 बजे मुकम्मल हो गया। उन्होंने दस्सिया कि इस काम लई मैडिकल स्टाफ, दिल्ली ट्रांसपोर्ट कारपोरेशन, पुलिस ते होरना एजेंसियां दे अधिकारियां ते मुलाजमां नूं लगाया गया सी जिन्हां ने भारी जोखम उठाउंदिआं इमारत नूं खाली कराउण दे काम नूं अंजाम दित्ता। उन्होंने सारे अधिकारियों ते कर्मचारियों की शलाघा करदिआं कहा है कि वह उन्होंने दिलों सलाम करते हैं। उन्होंने कहा कि इमारत विचों कढ़े गए 2,361 लोगों विचों 671 नूं जांच लई हस्पतालां विच दाखिल करवाया गया है जिन्हां विच बीमारी के लक्षण पाए गए सन जबकि बाकी लोगों नूं एकांतवास विच रख्या गया है। दिल्ली विच कोरोना के पॉजिटिव मामलों की गिनती 120 तक पहुँच गई है जिन्हां विचों 24 वह लोग ने जिन्हां ने तबलीगी समागम विच शिरकत की सी। रेलवे अधिकारी उन्हां मुसाफरां बारे जानकारी इकट्ठी करन लई जद्दोजहद कर रहे हैं जिन्हां ने 5 रेल गड्डियां विच मरकज़ निजामुद्दीन विच तबलीगी जमात दे समागम विच हिस्सा लैण वाले व्यक्तियां नाल सफ़र कीता सी। इन्हां विचों कईआं दे करोना टैस्ट पॉजिटिव आए सन। रेलवे दे इक बुलारे ने नवीं दिल्ली विच दस्सिया कि 13 मार्च तों 19 मार्च विचाले दिल्ली तों आंध्रा प्रदेश दे गंटूर चेन्नई जाण वालियां ग्रैंड एक्सप्रैस ते तमिलनाडु एक्सप्रैस, नवीं दिल्ली रांची राजधानी एक्सप्रैस अते एपी संपर्क क्रांति एक्सप्रैस दीआं गड्डियां विच इन्हां मुसाफरां ने सफ़र कीता सी। बुलारे ने कहा कि इस गल बारे अजे कोई जानकारी हासिल नहीं हुई है कि तबलीगी समागम विच हिस्सा लैण वाले लोगों के संपर्क विच किन्ने मुसाफिर आए सन। बुलारे ने दस्सिया कि हरेक गड्डी विच 1,000 तों
1200 मुसाफिर यात्रा करते हैं। इन्हों तो इलावा रेलवे के कर्मचारी भी गड्डिया में होंगे ने। रेलवे वालों जिला अधिकारियों मुसाफरों दियां सूचियां मुहैया करवाईया जा रही ने तां जो उस समागम में हिस्सा लैण वाले लोगों की सूची नाल मिला सकन। बुलारे ने कहा कि इस नाल उन्हां मुसाफरों नूं लभण विच आसानी होगी जो समागम में आए लोगों के संपर्क में आए होंगे। भारतीय रेलवे ने कोविड 19 की बीमारी नाल प्रभावशाली ढंग नाल निजिठण लई गड्डिया दे 20,000 डब्बियां विच सोध करके इन्हां नूं 3 लाख आइसोलेशन बैडां विच तब्दील करन दी तैयारी की है। रेल मंत्रालय ने कहा है कि कोविड 19 के मरीजों लई तैयार किए जा रहे इन्हां आइसोलेशन डब्बियां विच हर तरह की लोड़ींदी सहूलत उपकरण होणगे। रेलवे के 5 जोनों विच इन्हां कोचां की तैयारी पहलां तो ही शुरू कर दी गई है। मंत्रालय के एक बुलारे ने कहा कि हथियारबंद फौजियों दियां मैडिकल सेवावां रेलवे के जोनल दफ्तरां दे वख-वख मैडिकल विभागां ते सेहत मंत्रालय के आयुष्मान भारत के अधिकारियों नाल सलाह मशवरा जारी है। बुलारे ने कहा कि 5,000 डब्बों नूं आइसोलेशन डब्बों में बदलन का काम शुरू कर दिया गया है जिन्हों मुढ़ले तौर पर आइसोलेशन डब्बों में बदलिया जाना है। बुलारे ने कहा कि इन्होंने डब्बों में 80,000 बैडा की समर्था होगी तो हरेक डब्बे में आइसोलेशन के 16 बैड होंगे। बुलारे ने कहा कि नॉन एसी स्लीपर डब्बों नूं आइसोलेशन डब्बों में बदल के इस्तेमाल करने की भी योजना है। मैडिकल विभाग वालों इन्होंने डब्बों में 2-2 ऑक्सीजन सिलेंडर मुहैया करवाने के प्रबंध किए गए हैं। भारत में कोविड 19 नाल प्रभावित मरीजों की मौजूदा गिनती 1,466 है। केंद्रीय सेहत मंत्रालय अनुसार हुण तक कोरोना वायरस की पुष्टि वाले 132 मरीज सेहतयाब होए ने जिन्हों हस्पतालों चो छुट्टी दी गई है जबकि वायरस नाल ग्रस्त 38 व्यक्तियों की हुण तक मौत हुई है। नवी दिल्ली में केंद्र सरकार के सेहत विभाग भारतीय मैडिकल खोज काउंसिल ICMR गृह मंत्रालय के अधिकारियों वालों प्रैस ब्रीफिंग दौरान लोगों को लॉकडाउन का पूरी तरह पालन करने की अपील की गई और इस गल्ल ते जोर दिता गया कि जागरूकता पैदा करना एक निरंतर प्रक्रिया है। सेहत विभाग के संयुक्त सकत्र लव अग्रवाल ने दसा कि पिछले 24 घंटिया दौरान देश में कोरोना वायरस के 386 नवे मामले सामने आए। उन्होंने कहा कि तबलीगी जमात कारण कोरोना वायरस के कुल मामलों में वाधा दर्ज किया गया है। अधिकारियों ने दसा कि सिर्फ जम्मू कश्मीर में ही 33 नवे मामलों का खुलासा होया है जबकि दिल्ली में 18 और तमिलनाडु में 65 नवे केसों का अज पता लगा है। उन्होंने कहा कि सरकार वालों कोरोना वायरस के टाकरे लिए वड्डे पद्धर से सांझी रणनीति बनाई गई है। उन्होंने दसा कि वख-वख 9 हस्पतालों में कोरोना वायरस के 1,000 मरीज दाखिल ने ते छेती ही 80,000 नवे आइसोलेशन बैड तैयार हो रहे ने। नए पॉजिटिव केसेस आए हैं, टोटल 38 डेथ रिपोर्ट हुई हैं जिसमें अगर हम कल से देखें तो 3 नई डेथ रिपोर्ट हुई हैं। अब तक 132 लोग जो COVID-19 कंफर्म केसेस थे वो रिकवर भी हो चुके हैं। आज अगर हम देखें तो कल से कंपेयर करें तो नंबर ऑफ पॉजिटिव केसेस बढ़ गए हैं जिसमें एक मुख्य कारण है कि तबलीगी जमात के जो मेंबर्स थे वो देश में जब उन्होंने भ्रमण किया तो उसके द्वारा केसेस फैले हैं। केसेस जम्मू कश्मीर से 23 कंफर्म नए केसेस, तेलंगाना से 20 केसेस, आंध्र प्रदेश से 17 केसेस। ICMR के अधिकारी ने दसा कि इस वेले भारत में कोरोना वायरस COVID-19 के टैसटा काफ़ी गिनती में लैबोरटरियां मौजूद ने। इन 136 सरकारी जबकि 51 प्राइवेट लैबोरटरियां ने अते ए लैबोरटरियां अपनी कुल समर्था का 38% कोरोना टैसट इस्तेमाल कर रही ने। इधर पंजाब विच हुण तक कोरोना वायरस नाल प्रभावित लोगों की गिनती 45 है। इन्हां विचों 4 व्यक्तियों की मौत हो चुकी है जबकि एक व्यक्ति नूं सेहतयाब होने मगरों छुट्टी दे दी गई सी। मोहाली जिले में COVID-19 की पुष्टि वाले 3 नवे मामले सामने आए हैं जिस नाल हुण तक इस जिले में कोरोना वायरस नाल पीड़ित मरीजों की गिनती 10 हो गई है। इन्हां विचों एक मरीज की कल चंडीगढ़ के PGI में मौत होने तो बाद मौजूदा समय जिले में कोरोना वायरस के 9 पॉजिटिव मरीज मौजूद ने जिन्हां की सेहत ठीक दसी जा रही है। प्रसार भारती के मोहाली स्थित नुमाइंदे ने दसा कि मोहाली के जगतपुरा पिंड 55 वरिया के एक व्यक्ति में कोरोना वायरस की पुष्टि हुई है। इस तरह एक 10 साल की बच्ची और उसकी 60 वरिया की नानी की भी कोरोना वायरस की रिपोर्ट पॉजिटिव आई है। ये दोवें ही पहला पाए गए कोरोना वायरस की पुष्टि वाले मरीज के रिश्तेदार ने। इन्हों आइसोलेशन वार्ड में भर्ती किया गया है तो इन्हों की हालत में सुधार आया है। प्रशासन वालों जगतपुरा पिंड हॉटस्पॉट की श्रेणी में रख के सील कर दिया गया है। एहतियात वजो किसी भी व्यक्ति को पिंड चो बाहर जाने या पिंड के अंदर दाखिल होने की इजाजत नहीं है। इस दौरान मोहाली जिले के डिप्टी कमिश्नर गिरीश दयालन रोपड़ रेंज के IG अमित प्रसाद से जिले के सिविल सर्जन डॉक्टर मनजीत सिंह ने जगतपुरा पिंड का दौरा करके हालात का जायजा लिया।
ਡਿਪਟੀ ਕਮਿਸ਼ਨਰ ਨੇ ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਾਲਾਤ ਬਿਲਕੁਲ ਕਾਬੂ ਹੇਠ ਨੇ ਅਤੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਅਹਿਤਿਆਤ ਦੇ ਤੌਰ 'ਤੇ ਸਾਰੇ ਕਦਮ ਚੁੱਕੇ ਨੇ। ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਇੱਕ ਵਾਰ ਫਿਰ ਕੋਰੋਨਾ ਵਾਇਰਸ ਦੀ ਇਨਫੈਕਸ਼ਨ ਤੋਂ ਬਚਣ ਲਈ ਆਪਣੇ ਘਰਾਂ ਦੇ ਅੰਦਰ ਰਹਿਣ ਅਤੇ ਸਮਾਜਿਕ ਦੂਰੀ ਬਣਾ ਕੇ ਰੱਖਣ ਦੀ ਅਪੀਲ ਕੀਤੀ। ਉਹਨਾਂ ਦੱਸਿਆ ਕਿ ਜਗਤਪੁਰਾ ਪਿੰਡ ਦੇ ਵਾਸੀਆਂ ਨੂੰ ਰਸਦ ਸਮੇਤ ਹਰ ਤਰ੍ਹਾਂ ਦੀ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਇੱਕ ਜਿਹੜਾ ਕੇਸ ਹੈ ਉਹ ਜਗਤਪੁਰਾ 'ਚ ਰਹਿੰਦੇ ਸੀ, ਉਹ ਇਸ ਏਰੀਆ 'ਚ ਉਹ ਪੋਜ਼ਿਟਿਵ ਕੇਸ ਆਇਆ ਹੈ। ਇੱਕ 55 ਸਾਲ ਦਾ ਬੰਦਾ ਸੀ, ਉਹ ਪੋਜ਼ਿਟਿਵ ਕੇਸ ਆਇਆ। ਹੁਣ ਗੱਲ ਸਿਰਫ ਇੰਨੀ ਹੈ ਕਿ ਬਿਕੋਜ਼ ਇਹ ਨਾ ਬਹੁਤ ਹੀ ਡੈਂਸਲੀ ਪੋਪੂਲੇਟਡ ਜਿਹਾ ਏਰੀਆ ਹੈ, ਇੱਥੇ ਬਹੁਤ ਪੋਪੂਲੇਸ਼ਨ ਡੈਂਸਿਟੀ ਜ਼ਿਆਦਾ ਹੈ, ਸੋ ਇਹਨੂੰ ਅਸੀਂ ਸੀਲ ਕਰਨ ਲੱਗੇ। ਇਹਦੇ 'ਚ ਥੋੜ੍ਹੀ ਪ੍ਰੋਬਲਮ ਇਹ ਹੈ ਕਿ ਬਿਕੋਜ਼ ਇਹ ਥੋੜ੍ਹਾ ਚੰਡੀਗੜ੍ਹ 'ਚ ਹੀ ਪੈਂਦਾ ਹੈ, ਫੈਦਾਂ ਵਾਲੇ ਜਿਹੜਾ ਹੈ ਇਹ ਹੋਰ ਕਈ ਏਰੀਆ, ਸੋ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਵੀ ਰਿਕੁਐਸਟ ਕਰ ਲਈ ਹੈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਕਰਦਾਂਗੇ ਸੀਲ, ਸੋ ਇਹ ਚਾਰੋਂ ਪਾਸੇ ਇਹਨੂੰ ਸੀਲ ਕਰਕੇ। ਸਿਵਲ ਸਰਜਨ ਡਾਕਟਰ ਮਨਜੀਤ ਸਿੰਘ ਨੇ ਦੱਸਿਆ ਕਿ ਸਿਹਤ ਵਿਭਾਗ ਵੱਲੋਂ ਕੋਰੋਨਾ ਵਾਇਰਸ ਦੀ ਪੁਸ਼ਟੀ ਵਾਲੇ ਮਰੀਜ਼ਾਂ ਦੇ ਪਰਿਵਾਰਕ ਮੈਂਬਰ ਅਤੇ ਨੇੜਲੇ ਸੰਬੰਧੀਆਂ ਜਾਂ ਉਹਨਾਂ ਦੇ ਸੰਪਰਕ ਵਿੱਚ ਆਏ ਲੋਕਾਂ ਦੇ ਵੀ ਸੈਂਪਲ ਲਏ ਗਏ ਅਤੇ ਇਹ ਸਾਰੇ ਸੈਂਪਲ ਨੈਗੇਟਿਵ ਆਏ ਨੇ। ਦੈਟ ਇਜ਼ ਦ ਮੀਨਿੰਗ ਆਫ ਦ ਲੌਕਡਾਊਨ। ਬਿਲਕੁਲ ਬਿਲਕੁਲ, ਵੀ ਆਪਾਂ ਇੱਕ ਦੂਜੇ ਤੋਂ ਅਗਰ ਚੇਨ ਨੂੰ ਰੋਕੀਏ ਅਤੇ ਆਪਾਂ ਪਰੇ ਪਰੇ ਰਹੀਏ ਇੱਕ ਦੂਜੇ ਨਾਲ, ਇਹਦੇ ਨਾਲ ਹੀ ਆਪਾਂ ਇਹ ਜਿਹੜੀ ਡਿਜ਼ੀਜ਼ ਹੈ ਇਹਨੂੰ ਕੰਟੇਨ ਕਰ ਸਕਾਂਗੇ। ਬਾਕੀ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅਤੇ ਤੁਹਾਡੇ ਸਾਹਮਣੇ ਹੀ ਹਾਂ ਹੁਣ, ਅਤੇ ਸਾਰਾ ਸਿਹਤ ਮਹਿਕਮਾ ਸਾਰੇ ਅਸੀਂ ਬਿਨਾਂ ਕਿਸੇ ਝਿਜਕ ਦੇ ਇਸ ਬਿਮਾਰੀ ਨਾਲ ਲੜ ਰਹੇ ਹਾਂ, ਪਰ ਉਹਦਾ ਫਾਇਦਾ ਤਾਂ ਹੀ ਹੈ ਜੇ ਆਪਾਂ ਬਾਕੀ ਸਟ੍ਰਿਕਟਲੀ ਜਿਹੜੀਆਂ ਇੰਸਟਰਕਸ਼ਨਸ ਨੇ ਉਹਨੂੰ ਫੋਲੋ ਕਰੀਏ। ਅੰਮ੍ਰਿਤਸਰ ਵਿੱਚ ਵੀ ਕੋਵਿਡ-19 ਦੀ ਪੁਸ਼ਟੀ ਵਾਲਾ ਇੱਕ ਹੋਰ ਮਾਮਲਾ ਅੱਜ ਸਾਹਮਣੇ ਆਇਆ। ਪ੍ਰਸਾਰ ਭਾਰਤੀ ਦੇ ਅੰਮ੍ਰਿਤਸਰ ਸਥਿਤ ਨੁਮਾਇੰਦੇ ਨੇ ਦੱਸਿਆ ਕਿ ਹਰਿਮੰਦਰ ਸਾਹਿਬ ਦੇ ਇੱਕ ਸਾਬਕਾ ਹਜ਼ੂਰੀ ਰਾਗੀ ਦੀ ਵੀ ਕੋਰੋਨਾ ਵਾਇਰਸ ਦੀ ਰਿਪੋਰਟ ਪੋਜ਼ਿਟਿਵ ਆਈ ਹੈ। ਉਹ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਆਈਸੋਲੇਸ਼ਨ ਵਾਰਡ ਵਿੱਚ ਦਾਖਲ ਨੇ। ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ ਦੀ ਪ੍ਰਿੰਸੀਪਲ ਡਾਕਟਰ ਸੁਜਾਤਾ ਸ਼ਰਮਾ ਨੇ ਦੱਸਿਆ ਕਿ ਪਹਿਲਾਂ ਗੁਰੂ ਨਾਨਕ ਮੈਡੀਕਲ ਹਸਪਤਾਲ ਵਿੱਚ ਕੋਰੋਨਾ ਵਾਇਰਸ ਦੇ 3 ਪੋਜ਼ਿਟਿਵ ਮਰੀਜ਼ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਨੂੰ ਸਿਹਤਯਾਬ ਹੋਣ ਮਗਰੋਂ ਛੁੱਟੀ ਦੇ ਦਿੱਤੀ ਗਈ ਸੀ। ਕੋਰੋਨਾ ਵਾਇਰਸ ਦਾ ਨਵਾਂ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਸ ਹਸਪਤਾਲ ਵਿੱਚ ਕੋਵਿਡ-19 ਨਾਲ ਪੀੜਿਤ 2 ਮਰੀਜ਼ ਦਾਖਲ ਨੇ। ਉਹਨਾਂ ਦੱਸਿਆ ਕਿ ਕੋਰੋਨਾ ਵਾਇਰਸ ਦੇ ਨਵੇਂ ਮਰੀਜ਼ ਦਾ ਪਤਾ ਲੱਗਣ ਤੋਂ ਬਾਅਦ ਸਿਹਤ ਵਿਭਾਗ ਇਸ ਮਰੀਜ਼ ਦੇ ਸੰਪਰਕ ਵਿੱਚ ਆਉਣ ਵਾਲੇ ਸਾਰੇ ਲੋਕਾਂ ਦਾ ਪਤਾ ਲਗਾਉਣ ਵਿੱਚ ਜੁਟਿਆ ਹੋਇਆ ਹੈ। ਹਮਾਰੇ ਪਾਸ ਪਹਿਲੇ 2 ਪੋਜ਼ਿਟਿਵ ਪੇਸ਼ੈਂਟਸ ਥੇ, ਜਿਨਮੇਂ ਸੇ ਇੱਕ ਤੋਂ ਟ੍ਰੀਟ ਹੋ ਕੇ ਚਲਾ ਗਿਆ ਔਰ ਇੱਕ ਕੀ ਡੈਥ ਹੋ ਗਈ। ਅੱਜ ਕੇ ਦਿਨ ਮੇਂ ਹਮਾਰੇ ਪਾਸ ਵਾਰਡ ਮੇਂ 3 ਪੇਸ਼ੈਂਟਸ ਹੈ। 3 ਪੇਸ਼ੈਂਟਸ ਮੇਂ ਇੱਕ ਪਹਿਲੇ ਸੇ ਹੀ ਪੋਜ਼ਿਟਿਵ ਚੱਲ ਰਿਹਾ ਹੈ, ਉਸਕੀ ਟ੍ਰੀਟਮੈਂਟ ਚੱਲ ਰਹੀ ਹੈ, ਔਰ ਦੂਸਰੇ ਅਭੀ ਅਭੀ ਡਾਇਗਨੋਜ਼ ਹੋਏ ਹੈਂ ਆਜ ਹੀ। ਇਸ ਆਲਸੋ ਟਰਨਡ ਆਊਟ ਟੂ ਬੀ ਅੰਮ੍ਰਿਤਸਰ ਕੋਈ ਬਿਲੋਂਗ ਕਰਤੇ ਹੈਂ, ਇਸ ਅ ਰਾਗੀ ਬਾਈ ਪ੍ਰੋਫੈਸ਼ਨ, ਉਨਕਾ ਪੋਜ਼ਿਟਿਵ ਟੈਸਟ ਆਇਆ। ਹਾਂਜੀ ਜੀ, ਕਿਉਂਕਿ ਵੀ ਹੈਵ ਇਨਫੋਰਮਡ ਡਿਸਟ੍ਰਿਕਟ ਅਥਾਰਟੀਜ਼, ਉਸਕੇ ਬਾਰੇ ਮੈਂ ਬਤਾ ਦਿਆ, ਤਾਂ ਉਹ ਡਿਸਟ੍ਰਿਕਟ ਅਥਾਰਟੀਜ਼ ਅਬ ਉਨਕੇ ਸਾਰੇ ਜਿਤਨੇ ਵੀ ਕੰਟੈਕਟਸ ਹੈ, ਚਾਹੇ ਉਨਕੇ ਫੈਮਿਲੀ ਮੈਂਬਰਸ ਹੈ ਜਾਂ ਕੋਈ ਔਰ ਲੋਕ ਹੈ ਜਿਨਕੇ ਸਾਥ ਉਨਕਾ ਕੰਟੈਕਟ ਰਹਾ ਹੈ, ਤਾਂ ਉਹ ਉਨ ਸਬਕੋ ਕੰਟੈਕਟ ਕਰੇਂਗੇ ਔਰ ਉਨਕੋ ਜੋ ਵੀ ਐਡਵਾਈਸ ਦੇਣੀ ਹੈ ਉਨਕੋ। ਕੋਵਿਡ-19 ਦੇ ਮੱਦੇਨਜ਼ਰ ਪੰਜਾਬ ਵਿੱਚ ਕਰਫਿਊ ਜਾਰੀ ਹੈ, ਪਰ ਸੂਬੇ ਦੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਪ੍ਰਸ਼ਾਸਨ ਵੱਲੋਂ ਸਮੇਂ ਸਮੇਂ ਤੇ ਸਥਿਤੀ ਦਾ ਜਾਇਜ਼ਾ ਲੈਣ ਤੇ ਲੋਕਾਂ ਪਾਸੋਂ ਪ੍ਰਾਪਤ ਫੀਡਬੈਕ ਦੇ ਆਧਾਰ ਤੇ ਕਈ ਤਰ੍ਹਾਂ ਦੀਆਂ ਰਿਆਇਤਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਯੋਜਨਾਬੱਧ ਤਰੀਕੇ ਨਾਲ ਵੱਖ ਵੱਖ ਸਹੂਲਤਾਂ ਲੋਕਾਂ ਤੱਕ ਪਹੁੰਚਾਉਣ ਦੇ ਵਿਆਪਕ ਪੱਧਰ ਤੇ ਇੰਤਜ਼ਾਮ ਕੀਤੇ ਜਾ ਰਹੇ ਨੇ। ਸ਼ੁਰੂਆਤੀ ਦਿਨਾਂ ਦੇ ਮੁਕਾਬਲੇ ਹੁਣ ਲੋਕਾਂ ਦੀ ਜ਼ਿੰਦਗੀ ਕਾਫੀ ਸੁਖਾਲੀ ਹੋ ਗਈ ਹੈ, ਪਰ ਕਰਫਿਊ ਦੌਰਾਨ ਸਖਤੀ ਵਰਤੀ ਜਾ ਰਹੀ ਹੈ ਅਤੇ ਪ੍ਰਸ਼ਾਸਨ ਇਸ ਗੱਲ ਨੂੰ ਯਕੀਨੀ ਬਣਾ ਰਿਹਾ ਹੈ ਕਿ ਲੋਕ ਬਿਨਾਂ ਵਜ੍ਹਾ ਘਰਾਂ 'ਚੋਂ ਨਾ ਨਿਕਲਣ। ਇਸੇ ਦੌਰਾਨ ਪੰਜਾਬ ਸਰਕਾਰ ਵੱਲੋਂ ਵੀ ਕਰਫਿਊ ਦੌਰਾਨ ਕਈ ਰਿਆਇਤਾਂ ਦਾ ਐਲਾਨ ਕੀਤਾ ਗਿਆ। ਪੰਜਾਬ ਦੇ ਬਾਕੀ ਹਿੱਸਿਆਂ ਵਾਂਗ ਜਲੰਧਰ ਵਿੱਚ ਵੀ ਕਰਫਿਊ ਨੂੰ ਸਖਤੀ ਨਾਲ ਲਾਗੂ ਕਰਵਾਇਆ ਜਾ ਰਿਹਾ, ਭਾਵੇਂ ਕਿ ਪ੍ਰਸ਼ਾਸਨ ਵੱਲੋਂ ਸਮੇਂ ਸਮੇਂ ਤੇ ਲੋਕਾਂ ਦੀ ਸਹੂਲਤ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾ ਰਹੇ ਨੇ। ਜਲੰਧਰ ਜ਼ਿਲ੍ਹੇ ਵਿੱਚ ਕਰਫਿਊ ਨੂੰ ਲਾਗੂ ਕਰਵਾਉਣ ਅਤੇ ਵਿਵਸਥਾ ਬਣਾਈ ਰੱਖਣ ਲਈ ਪੰਜਾਬ ਪੁਲਿਸ ਤੋਂ ਇਲਾਵਾ CRPF ਦੀਆਂ ਟੁਕੜੀਆਂ ਨੂੰ ਵੀ ਤਾਇਨਾਤ ਕੀਤਾ ਗਿਆ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਸ਼ਹਿਰ ਵਿੱਚ CRPF ਦੇ 6 ਸੈਕਸ਼ਨਾਂ ਦੀ ਤਾਇਨਾਤੀ ਕੀਤੀ ਗਈ ਹੈ, ਜੋ ਸ਼ਹਿਰ ਦੇ ਨਾਜ਼ੁਕ ਤੇ ਜ਼ਰੂਰੀ ਥਾਵਾਂ ਤੇ ਪੁਲਿਸ ਨਾਲ ਰੋਟੇਸ਼ਨ ਤੇ ਡਿਊਟੀ ਕਰਨਗੇ। ਅਜਿਹਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਲਗਾਤਾਰ ਡਿਊਟੀਆਂ ਨਿਭਾਉਣ ਕਰਕੇ ਬੋਝ ਨੂੰ ਘੱਟ ਕਰਨ ਲਈ ਕੀਤਾ ਜਾ ਰਿਹਾ ਹੈ। ਵੀ ਕੋਵਿਡ ਜਿਹੜੀ 19 ਦੇ ਬਾਰੇ ਆਪਾਂ ਸਾਰੇ ਪੰਜਾਬ ਦੇ ਵਿੱਚ ਕਰਫਿਊ ਲੱਗਿਆ ਹੋਇਆ, ਜਲੰਧਰ ਦੇ ਵਿੱਚ ਵੀ ਅਸੀਂ ਕਰਫਿਊ ਇਨਫੋਰਸਮੈਂਟ ਪਬਲਿਕ ਦੀ ਸਹਿਯੋਗ ਨਾਲ ਕਰ ਰਹੇ ਹਾਂ, ਔਰ ਜਿੱਥੇ ਸਖਤੀ ਦੀ ਲੋੜ ਹੈ ਉੱਥੇ ਸਖਤੀ ਵੀ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ FIRਾਂ ਦਰਜ ਹੋਈਆਂ ਜਿਹੜੇ ਅਨਨੈਸੈਸਰੀ ਲੋਕ ਵਾਇਲੇਸ਼ਨਸ ਕਰ ਰਹੇ ਸੀ, ਉਸ ਵਾਸਤੇ ਅਸੀਂ ਲੋਕਲ CRPF ਦੇ ਅਫਸਰਾਂ ਨਾਲ ਗੱਲ ਕਰਕੇ 6 ਸੈਕਸ਼ਨਾਂ CRP ਦੀਆਂ ਡਿਪਲੋਇਮੈਂਟ ਵਾਸਤੇ ਉਹਨਾਂ ਤੋਂ ਲਈਆਂ, ਜੋ ਕਿ ਅਸੀਂ ਆਪਣੇ ਹੌਟਸਪੋਟਸ ਆਈਡੈਂਟੀਫਾਈ ਕੀਤੇ ਹੈ, ਜਿਵੇਂ ਕਿ ਦਿਲਕੁਸ਼ਾ ਮਾਰਕੀਟ ਹੈ, ਮੋਲਟਾਊਨ ਮਾਰਕੀਟ ਹੈ, ਸਬਜ਼ੀ ਮੰਡੀ ਹੈ ਸਵੇਰ ਦੇ ਟਾਈਮ 'ਤੇ, ਔਰ ਬਾਕੀ ਜਿਹੜੇ 2 ਮੋਬਾਈਲਸ ਅਸੀਂ ਆਪਣੇ ਕਮਿਸ਼ਨਰੇਟ ਦੇ ਏਰੀਏ ਦੇ ਵਿੱਚ ਚਲਾਉਣ ਜਾ ਰਹੇ ਹਾਂ।
ਪੰਜਾਬ ਵਿੱਚ ਕਰਫਿਊ ਕਾਰਨ ਸਾਰੇ ਹੀ ਕੰਮਕਾਜ ਠੱਪ ਪਏ ਨੇ ਤੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਵਿੱਚ ਕੰਮ ਕਰਨ ਵਾਲੇ ਕਾਮੇ ਵੀ ਵਿਹਲੇ ਬੈਠੇ ਨੇ ਜਿਨ੍ਹਾਂ ਨੂੰ ਜੀਵਨ ਬਸਰ ਕਰਨਾ ਔਖਾ ਹੋਇਆ ਪਿਆ ਹੈ। ਪ੍ਰਵਾਸੀ ਮਜ਼ਦੂਰਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਮੱਦੇਨਜ਼ਰ ਰੋਪੜ ਜ਼ਿਲ੍ਹਾ ਪ੍ਰਸ਼ਾਸਨ ਨੇ ਇਹਨਾਂ ਦੇ ਰਹਿਣ ਠਹਿਰਨ ਤੇ ਖਾਣ ਪੀਣ ਦੇ ਵਿਆਪਕ ਪ੍ਰਬੰਧ ਕੀਤੇ ਨੇ। ਰੋਪੜ ਜ਼ਿਲ੍ਹਾ ਪ੍ਰਸ਼ਾਸਨ ਨੇ 37 ਵੱਖ-ਵੱਖ ਥਾਵਾਂ ਤੇ ਇਹਨਾਂ ਦੇ ਠਹਿਰਨ ਦਾ ਇੰਤਜ਼ਾਮ ਕੀਤਾ ਹੈ, ਜਿਨ੍ਹਾਂ ਵਿੱਚ ਕਾਲਜਾਂ ਦੇ ਹੋਸਟਲਾਂ ਤੋਂ ਇਲਾਵਾ ਡੇਰਾ ਬਿਆਸ ਦੇ ਸਤਸੰਗ ਕੇਂਦਰ ਵੀ ਸ਼ਾਮਲ ਨੇ। ਰੋਪੜ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਸੋਨਾਲੀ ਗਿਰੀ ਨੇ ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨੂੰ ਦੱਸਿਆ ਕਿ ਇਹਨਾਂ ਮਜ਼ਦੂਰਾਂ ਅਤੇ ਲੇਬਰ ਲਈ ਨੰਗਲ ਸ੍ਰੀ ਅਨੰਦਪੁਰ ਸਾਹਿਬ, ਰੂਪਨਗਰ ਤੋਂ ਇਲਾਵਾ ਕੁਝ ਹੋਰ ਥਾਈਂ ਪ੍ਰਬੰਧ ਕੀਤੇ ਗਏ ਨੇ, ਜਿੱਥੇ ਉਹਨਾਂ ਨੂੰ ਸਾਰਾ ਕੁਝ ਮੁਫਤ ਮੁਹੱਈਆ ਕਰਵਾਇਆ ਜਾ ਰਿਹਾ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਘਰਾਂ ਦੇ ਵਿੱਚ ਹਨ ਉਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਖਾਣਾ ਅਤੇ ਹੋਰ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਡਿਪਟੀ ਕਮਿਸ਼ਨਰ ਨੇ ਰੋਪੜ ਦੇ ਸਰਕਾਰੀ ਕਾਲਜ ਦੇ ਹੋਸਟਲ ਵਿਖੇ ਰੱਖੇ ਗਏ 57 ਪ੍ਰਵਾਸੀ ਮਜ਼ਦੂਰਾਂ ਨਾਲ ਮੁਲਾਕਾਤ ਵੀ ਕੀਤੀ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿਵਾਇਆ। ਉਹਨਾਂ ਕਿਹਾ ਕਿ ਉਹਨਾਂ ਨੂੰ ਪੰਜਾਬ ਤੋਂ ਦੂਸਰੇ ਸੂਬਿਆਂ ਵਿੱਚ ਸਥਿਤ ਆਪਣੇ ਘਰ ਜਾਣ ਦੀ ਜ਼ਰੂਰਤ ਨਹੀਂ ਹੈ। ਡਿਪਟੀ ਕਮਿਸ਼ਨਰ ਨੇ ਇਹਨਾਂ ਲੋਕਾਂ ਨੂੰ ਸਮਝਾਇਆ ਕਿ ਯੂਪੀ ਅਤੇ ਬਿਹਾਰ ਨੂੰ ਪੈਦਲ ਸੜਕਾਂ ਤੇ ਜਾਣਾ ਕਰਫਿਊ ਦੇ ਨਿਯਮਾਂ ਦੀ ਉਲੰਘਣਾ ਹੈ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਪ੍ਰਵਾਸੀ ਮਜ਼ਦੂਰਾਂ ਦੀ ਸਹਾਇਤਾ ਲਈ ਸੇਵਾ ਮੁਕਤ ਕਰਨਲ ਫਕੀਰ ਸਿੰਘ ਨੂੰ ਨੋਡਲ ਅਫਸਰ ਲਗਾਇਆ ਗਿਆ ਅਤੇ ਜ਼ਿਲ੍ਹੇ ਵਿੱਚ ਕਿਸੇ ਵੀ ਪ੍ਰਵਾਸੀ ਮਜ਼ਦੂਰ ਨੂੰ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਹ 98787 98577 ਤੇ ਸੰਪਰਕ ਕਰ ਸਕਦੇ ਨੇ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਮਜ਼ਦੂਰਾਂ ਦੇ ਫੈਕਟਰੀ ਮਾਲਕਾਂ ਤੇ ਹੋਰ ਸਨਅਤੀ ਅਦਾਰਿਆਂ ਨੂੰ ਲੇਬਰ ਨੂੰ ਪੂਰਾ ਵੇਤਨ ਦੇਣ ਦੇ ਹੁਕਮ ਜਾਰੀ ਕੀਤੇ ਨੇ। ਸਰਕਾਰ ਵੱਲੋਂ ਪ੍ਰਵਾਸੀ ਮਜ਼ਦੂਰਾਂ ਦੇ ਲਈ ਜਿਨ੍ਹਾਂ ਨੂੰ ਕਿੱਥੇ ਰਹਿਣ ਦੀ ਥਾਂ ਨਹੀਂ ਹੈਗੀ, ਜਿੱਥੇ ਉਹਨਾਂ ਨੂੰ ਕੁਝ ਖਾਣਾ ਖਾਣ ਪੀਣ ਦੀ ਸਮੱਸਿਆ ਆ ਰਹੀ ਹੈ, ਵੱਖਰੀ ਉਹਨਾਂ ਦੇ ਲਈ ਇਹ ਅਰੇਂਜਮੈਂਟ ਕੀਤੇ ਗਏ ਨੇ। ਜ਼ਿਲ੍ਹਾ ਪੱਧਰ ਤੇ ਜਿਹੜੇ ਰਿਟਾਇਰਡ ਕਰਨਲ ਹੈਗੇ ਐਫ ਐਸ ਦਹਿਲ ਜੋ ਜ਼ਿਲ੍ਹਾ ਹੈਡ ਨੇ ਜੀ ਓ ਜੀ ਦੇ, ਉਹਨਾਂ ਨੂੰ ਇਸਦਾ ਨੋਡਲ ਅਫਸਰ ਲਾਇਆ ਗਿਆ ਹੈਗਾ, ਜਿਨ੍ਹਾਂ ਦਾ ਨੰਬਰ 9878798577 ਹੈ, ਉਹਨਾਂ ਤੇ ਸੰਪਰਕ ਕੀਤਾ ਜਾ ਸਕਦਾ ਹੈਗਾ। ਪ੍ਰਵਾਸੀ ਮਜ਼ਦੂਰਾਂ ਨੇ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਸਹਾਇਤਾ ਤੇ ਤਸੱਲੀ ਪ੍ਰਗਟ ਕੀਤੀ ਹੈ। ਯਹਾਂ ਪੇ ਹਮੇ ਕੋਈ ਦਿੱਕਤ ਨਹੀਂ ਹੈ, ਖਾਣੇ ਪੀਣੇ ਕੀ ਬੜਾ ਵਿਵਸਥਾ ਹੈ, ਯਹਾਂ ਸਹੀ ਰਹਿ ਰਹੇ, ਬਿਲਕੁਲ ਕਿਸੀ ਬਾਤ ਕੀ ਚਿੰਤਾ ਨਹੀਂ ਹੈ। ਰਾਤ ਮੇ ਵਰਤੋ ਯਹਾਂ ਫਿਰ ਖਾਣਾ ਵੀ ਮਿਲਾ, ਚਾਹ ਵੀ ਮਿਲੀ, ਸਾਰੇ ਕੰਮ ਮਿਲੇ। ਵੈਸੇ ਤਾਂ ਯਹਾਂ ਪਰ ਖਾਣਾ ਪੀਣਾ ਸਭ ਬੜਿਆ ਹੋ ਰਹਾ, ਕੋਈ ਦਿੱਕਤ ਤਾਂ ਹਮੇ ਕੋਈ ਹੈ ਹੀ ਨਹੀਂ। ਔਰ ਫਿਰ ਤੋਂ ਹਮੇ ਹਮੇ ਤੋਂ ਫਿਰ ਜਦ ਵੀ ਫਿਰ ਤੋਂ ਜਦ ਵੀ ਫਿਰ ਤੋਂ ਜੈਸੇ ਹਮੇ ਕੋਈ ਭੇਜੇਗਾ, ਜਦ ਵੀ ਫਿਰ ਹਮ ਆਪਣੇ ਨਿਕਲ ਜਾਏਂਗੇ ਸਰ। ਪੰਜਾਬ ਵਿੱਚ ਕਰਫਿਊ ਦੇ ਚੱਲਦਿਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੂਰ ਦੁਰਾਡੇ ਦੇ ਦਿਹਾਤੀ ਇਲਾਕਿਆਂ ਵਿੱਚ ਵੀ ਲੋਕਾਂ ਨੂੰ ਜ਼ਰੂਰੀ ਵਰਤੋਂ ਦਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਇਸ ਸੰਬੰਧੀ ਵਿਆਪਕ ਇੰਤਜ਼ਾਮ ਕੀਤੇ ਗਏ ਨੇ। ਇਸੇ ਲੜੀ ਤਹਿਤ ਗੁਰਦਾਸਪੁਰ ਦੇ ਦੀਨਾਨਗਰ ਹਲਕੇ ਹੇਠ ਪੈਂਦੇ ਮਕੌੜਾ ਪੱਤਨ ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਦੇ ਜ਼ਰੂਰਤਮੰਦ ਪਰਿਵਾਰਾਂ ਲਈ ਪ੍ਰਸ਼ਾਸਨ ਵੱਲੋਂ ਦੁੱਧ, ਸਬਜ਼ੀਆਂ, ਰਾਸ਼ਨ ਤੇ ਦਵਾਈਆਂ ਆਦਿ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ। ਸਿਹਤ ਵਿਭਾਗ ਦੀਆਂ ਟੀਮਾਂ ਨੇ ਇਹਨਾਂ ਲੋਕਾਂ ਦੀ ਸਿਹਤ ਦਾ ਮੁਆਇਨਾ ਕੀਤਾ ਤੇ ਉਹਨਾਂ ਨੂੰ ਦਵਾਈਆਂ ਵੰਡੀਆਂ। ਰਾਵੀ ਦਰਿਆ ਦੇ ਪਾਰ ਵਸਦੇ ਪਿੰਡਾਂ ਦੇ ਇਹਨਾਂ ਲੋਕਾਂ ਨੂੰ ਸ਼ਹਿਰ ਪਹੁੰਚਣ ਲਈ ਇੱਕ ਆਰਜ਼ੀ ਪੁਲ ਦਾ ਹੀ ਸਹਾਰਾ ਹੈ ਅਤੇ ਜਦ ਦਰਿਆ ਵਿੱਚ ਹੜ੍ਹ ਆਉਂਦਾ ਹੈ ਤਾਂ ਇਹ ਪੁਲ ਵੀ ਰੁੜ ਜਾਂਦਾ ਹੈ ਅਤੇ ਪਿੰਡ ਇੱਕ ਟਾਪੂ ਬਣ ਕੇ ਰਹਿ ਜਾਂਦਾ ਹੈ। ਇਹਨਾਂ ਪਿੰਡਾਂ ਦੇ ਦੌਰੇ ਤੇ ਗਏ ਵਧੀਕ ਡਿਪਟੀ ਕਮਿਸ਼ਨਰ ਤਜਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਮਕੌੜਾ ਪੱਤਨ ਦੇ ਨਜ਼ਦੀਕ ਰਾਵੀ ਦਰਿਆ ਦੇ ਪਾਰ ਪੈਂਦੇ ਇਹਨਾਂ ਪਿੰਡਾਂ ਦੇ ਕੋਈ 60 ਪਰਿਵਾਰਾਂ ਨੂੰ ਅੱਜ ਰਾਸ਼ਨ ਵੰਡਿਆ ਗਿਆ। ਜਿਹੜੀ ਮਹਾਮਾਰੀ ਫੈਲੀ ਆ ਇਹਦੇ ਵਿੱਚ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਲੋੜਵੰਦ ਪਰਿਵਾਰ ਆ ਜਿਹੜੇ ਡੇਲੀ ਉਹ ਹੀ ਕਮਾਉਂਦੇ ਨੇ ਅਤੇ ਉਹ ਹੀ ਖਾਣ ਵਾਸਤੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਰੋਜ਼ਾਨਾ ਜਿਹੜਾ ਘਰ 'ਚ ਵਰਤਣ ਵਾਲੀਆਂ ਚੀਜ਼ਾਂ ਖਾਣ ਪੀਣ ਦੀਆਂ ਉਹਦਾ ਸਮਾਨ ਪਹੁੰਚਾਇਆ ਜਿਹੜਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਦੀਨਾਨਗਰ ਸਬ ਡਿਵੀਜ਼ਨ ਦੇ 5 ਪਿੰਡ ਨੇ ਜਿਹੜੇ ਰਾਵੀ ਦਰਿਆ ਦੇ ਪਾਰ ਨੇ, ਜਿਹੜੇ ਤੂਰ, ਭੜਿਆਲ, ਬਿਬ, ਕੁੱਕਰ, ਮੰਮੀ, ਚਕਰੰਗਾ, ਇਹਨਾਂ ਦੇ ਵਿੱਚ ਅੱਜ ਅਸੀਂ ਸਪੈਸ਼ਲ ਤੌਰ 'ਤੇ ਆਏ ਹਾਂ ਦਰਿਆ ਪਾਰ ਕਰਕੇ। ਇਹਨਾਂ ਪਿੰਡਾਂ ਦੇ ਲੋਕਾਂ ਨੇ ਵੀ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰਾਸ਼ਨ ਤੇ ਹੋਰ ਸਮਾਨ ਪਹੁੰਚਾਉਣ ਤੇ ਧੰਨਵਾਦ ਕੀਤਾ। ਤਾਂ ਇੱਕ ਤਾਂ ਇਹ ਵੀ ਰਾਸ਼ਨ ਦੀ ਬੜੀ ਮੁਸ਼ਕਲ ਸੀਗੀ, ਦੂਸਰੀ ਦਵਾਈਆਂ ਦੀ ਬੜੀ ਮੁਸ਼ਕਲ ਸੀਗੀ। ਇੱਥੇ ਨਾ ਸਾਡੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ, ਵੀ ਰਾਸ਼ਨ ਵੀ ਦੇ ਕੇ ਗਏ ਨੇ, ਦਵਾਈਆਂ ਫ੍ਰੀ ਦੇ ਕੇ ਗਏ ਨੇ। ਇਹ ਬਹੁਤ ਵਧੀਆ ਹੋ ਗਿਆ ਗਰੀਬ ਤਬਕੇ ਲਈ, ਨਾ ਬਹੁਤ ਵਧੀਆ ਹੋਇਆ ਇਹ ਕੰਮ। ਅਗਰ ਦਿਹਾੜੀ ਤਾਂ ਲੱਗ ਨਹੀਂ ਰਹੀ ਕਿਸੇ ਮਜ਼ਦੂਰ ਦੀ, ਅਤੇ ਇਸ ਕਰਕੇ ਆ ਵੀ ਗਰੀਬ ਨੂੰ ਤਾਂ ਇਹ ਰਾਸ਼ਨ ਜਿਹੜਾ ਪਹੁੰਚਾਉਣਾ ਬਹੁਤ ਮਿਹਰਬਾਨੀ ਸਰਕਾਰ ਦੀ, ਵੀ ਜਿਹੜੇ ਇੱਥੋਂ ਤੱਕ ਪਹੁੰਚੇ ਨੇ ਸਾਡੇ ਤੱਕ, ਬਾਰਡਰ ਅਤੇ ਦਰਿਆਓਂ ਪਾਰ ਆਏ ਹੋਏ ਨੇ। ਪੰਜਾਬ ਵਿੱਚ ਕਈ ਥਾਈਂ ਪਿਛਲੇ ਕੁਝ ਦਿਨਾਂ ਤੋਂ ਕਰਫਿਊ ਦੀ ਉਲੰਘਣਾ ਕਰਨ ਵਾਲੇ ਲੋਕਾਂ ਨਾਲ ਪੁਲਿਸ ਵੱਲੋਂ ਬਲ ਦੀ ਵਰਤੋਂ ਕਰਨ ਦੀਆਂ ਖਬਰਾਂ ਕਾਫੀ ਵਾਇਰਲ ਹੋ ਰਹੀਆਂ ਨੇ। ਪ੍ਰਸ਼ਾਸਨ ਨੇ ਲੋਕਾਂ ਦੀ ਸਹੂਲਤ ਲਈ ਸਮੇਂ ਸਮੇਂ ਤੇ ਕਈ ਤਰ੍ਹਾਂ ਦੀਆਂ ਢਿੱਲਾਂ
ਅਤੇ ਨਰਮੀਆਂ ਬਾਰੇ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਨੇ, ਜਿਸ ਨਾਲ ਹੁਣ ਲੋਕਾਂ ਦਾ ਜੀਵਨ ਪਟੜੀ 'ਤੇ ਆ ਰਿਹਾ ਹੈ। ਪਰ ਫਿਰ ਵੀ ਕਈ ਲੋਕ ਬਿਨਾਂ ਵਜ੍ਹਾ ਬਾਹਰ ਨਿਕਲ ਰਹੇ ਨੇ ਅਤੇ ਕਈ ਥਾਈਂ ਸਮੂਹ ਬਣਾ ਕੇ ਖੜ੍ਹੇ ਹੋ ਜਾਂਦੇ ਨੇ। ਫਿਰੋਜ਼ਪੁਰ ਰੇਂਜ ਦੇ DIG ਹਰਦਿਆਲ ਸਿੰਘ ਮਾਂ ਨੇ ਫਾਜ਼ਿਲਕਾ ਦੇ ਵੱਖ ਵੱਖ ਹਿੱਸਿਆਂ ਦਾ ਦੌਰਾ ਕਰਕੇ ਖੁਦ ਨਿਗਰਾਨੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਭਾਵੇਂ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ, ਪਰ ਪੁਲਿਸ ਨੂੰ ਲੋਕਾਂ ਨਾਲ ਨਰਮ ਰਵੱਈਆ ਵਰਤਣ ਦੀ ਹਦਾਇਤ ਵੀ ਦਿੱਤੀ ਗਈ ਹੈ। ਨਾਲ ਅਸੀਂ ਕੁਛ ਜਗ੍ਹਾ ਦੇਖੀਆਂ ਸੀਗੀਆਂ ਕਰਫਿਊ ਜਾਂ ਲੋਕਡਾਊਨ ਦੀ ਪੋਜੀਸ਼ਨ ਕੀ ਹੈ, ਕਿਸ ਤਰ੍ਹਾਂ ਚੱਲ ਰਿਹਾ ਹੈ। ਦੇ ਹੈਵ ਮੇਡ ਗੁੱਡ ਅਰੇਂਜਮੈਂਟਸ ਔਰ ਲੋਕ ਵੀ ਕੋਆਪਰੇਟ ਕਰ ਰਹੇ ਨੇ। ਲੋਕਾਂ ਨੂੰ ਇਸ ਵੇਲੇ ਸਮਝ ਆ ਚੁੱਕੀ ਹੈ ਕਿ ਇਹ ਬਿਮਾਰੀ ਬੜੀ ਨਾਮਰਾਦ ਹੈ, ਇਹਦੇ ਤੋਂ ਕਿਵੇਂ ਬਚਣਾ ਹੈ। ਲੋਕ ਆਪਣੇ ਆਪ ਹੀ ਅਹਿਤਿਆਤ ਯੂਜ਼ ਕਰ ਰਹੇ ਨੇ। ਜਿੱਥੇ ਕਿਤੇ ਕੋਈ ਛੋਟੀ ਮੋਟੀ ਸਮਝਾਉਣ ਦੀ ਲੋੜ ਹੈ, SSP ਸਾਹਿਬ ਦੀਆਂ ਟੀਮਸ ਵੀ ਨੇ, ਉਹ ਵੀ ਜਾ ਕੇ ਪਿੰਡਾਂ ਸਮਝਾਉਂਦੇ ਨੇ। ਜਿਵੇਂ ਬੈਂਕਿੰਗ ਹੈ ਉਹ ਸ਼ੁਰੂ ਕੀਤੀ ਹੈ ਬੜੇ ਔਰਗਨਾਈਜ਼ ਤਰੀਕੇ ਨਾਲ, ਉਹਨਾਂ ਨੂੰ ਉੱਥੇ ਸਮਝਾ ਕੇ ਆਈਸੋਲੇਸ਼ਨ ਵੀ ਪ੍ਰੋਪਰ ਹੋ ਰਹੀ ਹੈ ਔਰ ਕੰਮ ਵੀ ਚੱਲਦਾ। ਸਿਮੀਲਰਲੀ ਜਿਵੇਂ ਭੱਠਿਆਂ ਦੀ ਲੇਬਰ ਹੈ ਜਾਂ ਦੁਕਾਨਾਂ ਦੇ ਉੱਤੇ ਹੋਮ ਸਪਲਾਈ ਵਾਲੇ ਜਿਹੜੇ ਉਹਨਾਂ ਦੁਕਾਨਾਂ ਖੋਲ੍ਹ ਕੇ ਕਰਨੀਆਂ ਨੇ, ਬੜੇ ਔਰਗਨਾਈਜ਼ ਤਰੀਕੇ ਨਾਲ ਚੱਲ ਰਿਹਾ ਔਰ ਛੋਟੀਆਂ ਮੋਟੀਆਂ ਚੇਂਜਿਸ ਡੇ ਟੂ ਡੇ ਹੁੰਦੀਆਂ ਰਹੇ ਨੇ, ਹੋ ਰਹੀਆਂ ਨੇ। ਲੋੜ ਮੁਤਾਬਕ, ਲੋਕਾਂ ਦੀ ਨੀਡ ਮੁਤਾਬਕ ਉਹ ਕੀਤਾ ਜਾ ਰਿਹਾ। ਹਾਂ, ਜਿੱਥੇ ਵਾਇਲੇਸ਼ਨ ਪੰਜਾਬ ਵਿੱਚ COVID-19 ਦੇ ਟਾਕਰੇ ਲਈ ਵਰਤੇ ਜਾਣ ਵਾਲੇ ਵੱਖ ਵੱਖ ਅਹਿਤਿਆਤ ਅਤੇ ਇਸ ਬਿਮਾਰੀ ਸੰਬੰਧੀ ਹੋਰ ਜਾਣਕਾਰੀ ਬਾਰੇ ਲੋਕਾਂ ਵਿੱਚ ਜਾਗਰੂਕਤਾ ਕਾਫੀ ਜ਼ਿਆਦਾ ਵਧੀ ਹੈ ਅਤੇ ਲੋਕ ਹੁਣ ਆਪਣੇ ਪੱਧਰ 'ਤੇ ਵੀ ਇਸ ਤੋਂ ਬਚਣ ਦੇ ਉਪਾਅ ਕਰ ਰਹੇ ਨੇ। ਵੱਖ ਵੱਖ ਜ਼ਿਲ੍ਹਿਆਂ ਦੇ ਪ੍ਰਸ਼ਾਸਨਾਂ ਤੋਂ ਇਲਾਵਾ ਸੇਵਾਵਾਂ ਮੁਹੱਈਆ ਕਰਨ ਵਾਲੇ ਅਦਾਰੇ ਵੀ ਆਪਣੇ ਤੌਰ 'ਤੇ ਅਹਿਤਿਆਤ 'ਤੇ ਸਖਤੀ ਵਰਤ ਰਹੇ ਨੇ। ਕੋਰੋਨਾ ਵਾਇਰਸ ਨੂੰ ਲੈ ਕੇ ਫਾਜ਼ਿਲਕਾ ਵਿੱਚ ਅਹਿਤਿਆਤ ਵਰਤਣ ਸੰਬੰਧੀ ਇੱਕ ਚੰਗੀ ਪਹਿਲ ਸਾਹਮਣੇ ਆਈ ਹੈ। ਫਾਜ਼ਿਲਕਾ ਵਿੱਚ ਇੱਕ ਪੈਟਰੋਲ ਪੰਪ ਮਾਲਕ ਨੇ ਹਾਈਵੇ 'ਤੇ ਇੱਕ ਬੈਨਰ ਲਗਾਇਆ ਹੋਇਆ ਹੈ ਕਿ ਇਸ ਪੈਟਰੋਲ ਪੰਪ 'ਤੇ ਡੀਜ਼ਲ ਅਤੇ ਪੈਟਰੋਲ ਸਿਰਫ ਉਸ ਨੂੰ ਮਿਲੇਗਾ ਜੋ ਮਾਸਕ ਪਾ ਕੇ ਆਵੇਗਾ। ਸ਼ਹਿਰ ਦੇ ਬਾਕੀ ਪੈਟਰੋਲ ਪੰਪਾਂ 'ਤੇ ਵੀ ਅਜਿਹੀ ਅਹਿਤਿਆਤ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਮੱਦੇਨਜ਼ਰ ਪ੍ਰਸ਼ਾਸਨ ਨੇ ਵੀ ਪੈਟਰੋਲ ਪੰਪ ਖੋਲ੍ਹਣ ਦੇ ਨਿਰਦੇਸ਼ ਜਾਰੀ ਕੀਤੇ ਨੇ। ਪੈਟਰੋਲ ਪੰਪ ਮੈਨੇਜਰ ਨੇ ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨੂੰ ਦੱਸਿਆ ਕਿ ਭਾਵੇਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਉਹਨਾਂ ਨੇ ਪੈਟਰੋਲ ਪੰਪ ਖੋਲ੍ਹ ਦਿੱਤੇ ਨੇ, ਪਰ ਉਹ ਆਪਣੇ ਪੱਧਰ 'ਤੇ ਪੂਰੀ ਤਰ੍ਹਾਂ ਅਹਿਤਿਆਤ ਵਰਤ ਰਹੇ ਨੇ, ਜਿਸ ਨਾਲ ਲੋਕ ਵੀ ਸੁਰੱਖਿਅਤ ਰਹਿਣਗੇ ਅਤੇ ਪੈਟਰੋਲ ਪੰਪ ਦੇ ਮੁਲਾਜ਼ਮ ਵੀ ਸੁਰੱਖਿਅਤ ਰਹਿਣਗੇ। ਪੈਟਰੋਲ ਭਰਵਾਉਣ ਆ ਰਹੇ ਗ੍ਰਾਹਕ ਵੀ ਪੈਟਰੋਲ ਪੰਪ ਦੀ ਇਸ ਪਹਿਲ ਦੀ ਸ਼ਲਾਘਾ ਕਰ ਰਹੇ ਨੇ। ਸਰਕਾਰ ਵੱਲੋਂ ਹਦਾਇਤਾਂ ਹੋਈਆਂ ਨੇ ਕਿ ਹਰ ਬੰਦੇ ਨੇ ਆਪਦੀ ਸੇਫਟੀ ਆਪ ਕਰਨੀ ਹੈ, ਅਤੇ ਸਾਡਾ ਪੰਪ ਨੈਸ਼ਨਲ ਹਾਈਵੇ 'ਤੇ ਆਉਂਦਾ ਅਤੇ ਸਾਨੂੰ ਇਹ ਪੰਪ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਗਈ ਹੈ, ਅਤੇ ਇਹ ਅਸੀਂ ਖੁਦ ਉਪਰਾਲਾ ਕੀਤਾ ਹੈ ਵੀ ਅਸੀਂ ਬਿਨਾਂ ਮਾਸਕ ਤੋਂ ਕਿਸੇ ਨੂੰ ਤੇਲ ਨਹੀਂ ਪਾਉਣਾ। ਮਾਸਕ ਅਗਰ ਅਸੀਂ ਤੇਲ ਨਹੀਂ ਪਾਵਾਂਗੇ, ਮਾਸਕ ਦੇ ਨਾਲ ਲੋਕਾਂ ਨੂੰ ਪਤਾ ਲੱਗੇਗਾ ਵੀ ਬਿਨਾਂ ਮਾਸਕ ਤੋਂ ਤੇਲ ਨਹੀਂ ਪੈਣਾ। ਇੱਕ ਤਾਂ ਮਾਸਕ ਲਾ ਕੇ ਆਉਣਗੇ, ਆਪਦੀ ਸੇਫਟੀ ਹੋਏਗੀ ਅਤੇ ਸਾਡਾ ਵੀ ਬਚਾਅ ਹੋਏਗਾ। ਅਸੀਂ ਇੱਥੇ ਤੇਲ ਪਵਾਉਣ ਆਏ ਇਸ ਪੰਪ 'ਤੇ, ਬਾਹਰ ਇਹਨਾਂ ਨੇ ਇੱਕ ਬੈਨਰ ਲਗਾ ਛੱਡਿਆ ਜਿੱਥੇ ਲਿਖਿਆ ਗਿਆ ਕਿ ਜਿਸ ਦੇ ਮਾਸਕ ਨਹੀਂ ਲੱਗਿਆ ਹੋਏਗਾ ਉਸਨੂੰ ਤੇਲ ਨਹੀਂ ਪਾਇਆ ਜਾਏਗਾ, ਜੋ ਕਿ ਇਹ ਪੰਪ ਵਾਲਿਆਂ ਪਾਸੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਜੋ ਸੋਸ਼ਲ ਡਿਸਟੈਂਸ ਰੱਖਣਾ ਉਸ ਵਾਸਤੇ ਅਵੇਅਰ ਕੀਤਾ ਜਾ ਰਿਹਾ। ਇਸ ਕਰਕੇ ਸਾਰਿਆਂ ਨੂੰ ਹੀ ਜ਼ਰੂਰਤ ਹੈ, ਜਿੱਥੇ ਅਸੀਂ ਬਾਜ਼ਾਰ ਜਾਈਏ ਸਾਡੇ ਮਾਸਕ ਲੱਗਿਆ ਹੋਣਾ ਜ਼ਰੂਰੀ ਹੈ। ਹੋਰ ਵੀ ਕੋਈ ਅਸੀਂ ਕਾਰਵਾਈ ਕਰਨਾ ਚਾਹੇ ਘਰੇ ਵੀ ਹਾਂ, ਮਾਸਕ ਲੱਗਿਆ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ। COVID-19 ਦੇ ਟਾਕਰੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਦਾਨ ਕਰਨ ਦੀ ਅਪੀਲ ਕੀਤੀ ਸੀ, ਜਿਸ ਤੋਂ ਪ੍ਰਭਾਵਿਤ ਹੋ ਕੇ ਬਠਿੰਡਾ ਜ਼ਿਲ੍ਹੇ ਦੇ ਕਿਸਾਨ ਨੇ ਕੋਰੋਨਾ ਵਾਇਰਸ ਮਹਾਂਮਾਰੀ ਦੇ ਇਲਾਜ ਲਈ ਹਸਪਤਾਲ ਬਣਾਉਣ ਲਈ ਆਪਣੀ ਇੱਕ ਏਕੜ ਜ਼ਮੀਨ ਸਰਕਾਰ ਨੂੰ ਦਾਨ ਕਰਨ ਦਾ ਫੈਸਲਾ ਕੀਤਾ। ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨੇ ਦੱਸਿਆ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੀਬੀਵਾਲਾ ਦਾ ਰਹਿਣ ਵਾਲਾ ਕਿਸਾਨ ਬੂਟਾ ਸਿੰਘ ਢਿੱਲੋਂ ਪ੍ਰਧਾਨ ਮੰਤਰੀ ਦੀ ਭਾਵਨਾਤਮਕ ਅਪੀਲ ਤੋਂ ਬੇਹੱਦ ਪ੍ਰਭਾਵਿਤ ਹੋਇਆ, ਜਿਸ ਮਗਰੋਂ ਉਸਨੇ ਨੇਕ ਦਿਲੀ ਦਿਖਾਉਣ ਦਾ ਇਹ ਫੈਸਲਾ ਲਿਆ। ਬੂਟਾ ਸਿੰਘ ਦਾ ਕਹਿਣਾ ਕਿ ਉਸਨੇ ਆਪਣੀ ਸਾਰੀ ਜ਼ਮੀਨ ਵਿੱਚੋਂ ਆਪਣੇ ਬੱਚਿਆਂ ਨੂੰ ਹਿੱਸੇ ਦੇਣ ਤੋਂ ਬਾਅਦ ਆਪਣੇ ਲਈ 4 ਏਕੜ ਜ਼ਮੀਨ ਰੱਖੀ ਸੀ, ਜਿਸ ਵਿੱਚੋਂ ਉਸਨੇ 1 ਏਕੜ ਜ਼ਮੀਨ ਸਰਕਾਰ ਨੂੰ ਦਾਨ ਕਰਨ ਦਾ ਫੈਸਲਾ ਕੀਤਾ। ਇਸ ਜ਼ਮੀਨ ਦੀ ਕੀਮਤ ਕੋਈ 1 ਕਰੋੜ ਬਣਦੀ ਹੈ। ਬੂਟਾ ਸਿੰਘ ਦੇ ਇਸ ਫੈਸਲੇ ਦੀ ਇਲਾਕੇ ਵਿੱਚ ਕਾਫੀ ਚਰਚਾ ਹੈ। ਮੈਂ TV 'ਤੇ ਖਬਰਾਂ ਪੜ੍ਹਦਾ ਜੀ, ਅਖਬਾਰ ਪੜ੍ਹਦਾ, ਉਹਦੇ 'ਚ ਦੇਖਿਆ ਵੀ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਮਹਾਂਮਾਰੀ ਹੋਈ ਹੋਈ ਹੈ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਰੇ ਬੇਨਤੀ ਕਰ ਰਹੇ ਵੀ ਵੱਧ ਤੋਂ ਵੱਧ ਹਿੱਸਾ ਪਾਓ। ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਵੀ ਸੋਚਿਆ ਵੀ ਮੈਨੂੰ ਵੀ ਕੁਛ ਨਾ ਕੁਛ ਇਹਦੇ 'ਚ ਹਿੱਸਾ ਪਾਉਣਾ ਚਾਹੀਦਾ ਹੈ। ਮੇਰੇ ਕੋਲ 4 ਏਕੜ ਜ਼ਮੀਨ ਹੈ ਜੀ, ਜਿਹਦੇ ਵਿੱਚੋਂ 1 ਕਿੱਲਾ ਜ਼ਮੀਨ ਮੈਂ 1 ਏਕੜ ਗੌਰਮੈਂਟ ਨੂੰ ਕਰੋਨਾ ਹਸਪਤਾਲ ਵਾਸਤੇ ਦੇ ਰਿਹਾ, ਤਾਂ ਕਿ ਇਹਦੇ ਵਿੱਚ ਕੁਛ ਨਾ ਕੁਛ ਲੋਕਾਂ ਦਾ ਫਾਇਦਾ ਹੋ ਸਕੇ। ਨਹੀਂ ਜੀ, ਮੇਰੇ 3 ਲੜਕੇ ਆ, ਉਹਨਾਂ ਹਿੱਸਾ ਮੈਂ ਉਹਨਾਂ ਦੇ ਚੁੱਕਿਆ, ਇਹ ਮੇਰੇ ਹਿੱਸੇ ਜ਼ਮੀਨ ਹੈ। ਪੂਰੇ ਵਰਲਡ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਜੋ ਵੀ ਸਰਕਾਰਾਂ ਸਾਨੂੰ ਦੱਸ ਰਹੀਆਂ ਵੀ ਇਹ ਜਿਹੜੀ ਕਰੋਨਾ ਵਾਇਰਸ ਬਿਮਾਰੀ ਹੈ ਇਹ ਬਹੁਤ ਘਾਤਕ ਬਿਮਾਰੀ ਹੈ, ਵੀ ਇਹਦਾ ਇਲਾਜ ਹੈ ਨਹੀਂ ਕੋਈ, ਇਸ ਦਾ ਬਚਾਅ ਜ਼ਰੂਰ ਹੈ। ਬਚਾਅ ਤਾਂ ਹੈ ਜੇ ਅਸੀਂ ਇਸ ਨੂੰ ਪੂਰਾ ਕੇਅਰ ਕਰਾਂਗੇ, ਆਪਣੇ ਆਪ ਨੂੰ ਸੁਰੱਖਿਅਤ ਰੱਖਾਂਗੇ, ਘਰ ਦੇ ਵਿੱਚ ਬੈਠਾਂਗੇ। ਬੁਲੇਟਿਨ ਦੇ ਅਖੀਰ ਵਿੱਚ ਚੋਣਵੀਆਂ ਖਬਰਾਂ ਇੱਕ ਵਾਰ ਫਿਰ ਤੋਂ।
ਗ੍ਰਹਿ ਮੰਤਰਾਲੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੇ ਆਪਣੀਆਂ ਥਾਵਾਂ 'ਤੇ ਟਿਕੇ ਰਹਿਣ ਦੀ ਹਦਾਇਤ ਲੋਕਾਂ ਨੂੰ ਰਾਹਤ ਦੇਣ ਲਈ ਦੇਸ਼ ਦੇ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ 21,000 ਤੋਂ ਵੱਧ ਰਾਹਤ ਕੈਂਪ ਸਥਾਪਿਤ ਦੇਸ਼ ਵਿੱਚ ਕੋਵਿਡ-19 ਨਾਲ ਪ੍ਰਭਾਵਿਤ ਲੋਕਾਂ ਦੀ ਮੌਜੂਦਾ ਗਿਣਤੀ 1,466 ਹੋਈ ਹੁਣ ਤੱਕ 132 ਮਰੀਜ਼ਾਂ ਨੂੰ ਸਿਹਤਯਾਬ ਹੋਣ ਮਗਰੋਂ ਛੁੱਟੀ ਮਿਲੀ ਭਾਰਤ ਵਿੱਚ ਕੋਰੋਨਾ ਵਾਇਰਸ ਨਾਲ ਮਰਨ ਵਾਲਿਆਂ ਦੀ ਗਿਣਤੀ 38 ਤੱਕ ਪੁੱਜੀ ਮੋਹਾਲੀ ਜ਼ਿਲ੍ਹੇ ਵਿੱਚ ਕੋਰੋਨਾ ਵਾਇਰਸ ਦੀ ਪੁਸ਼ਟੀ ਵਾਲੇ 3 ਨਵੇਂ ਮਾਮਲੇ ਪਾਏ ਜਾਣ ਮਗਰੋਂ ਜ਼ਿਲ੍ਹੇ ਵਿੱਚ ਹੁਣ ਤੱਕ ਇਸ ਮਹਾਂਮਾਰੀ ਨਾਲ ਪੀੜਤਾਂ ਦੀ ਗਿਣਤੀ 10 ਤੱਕ ਪੁੱਜੀ ਅੰਮ੍ਰਿਤਸਰ ਵਿੱਚ ਵੀ ਕੋਰੋਨਾ ਵਾਇਰਸ ਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਪੰਜਾਬ ਸਰਕਾਰ ਅਤੇ ਵੱਖ ਵੱਖ ਜ਼ਿਲ੍ਹਾ ਪ੍ਰਸ਼ਾਸਨਾਂ ਵੱਲੋਂ ਕਰਫਿਊ ਦੌਰਾਨ ਐਲਾਨੇ ਗਏ ਨਵੇਂ ਦਿਸ਼ਾ ਨਿਰਦੇਸ਼ਾਂ ਨਾਲ ਲੋਕਾਂ ਦਾ ਜੀਵਨ ਹੋਇਆ ਸੁਖਾਲਾ ਰੋਪੜ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਪ੍ਰਵਾਸੀ ਮਜ਼ਦੂਰਾਂ ਲਈ ਜ਼ਿਲ੍ਹੇ ਭਰ ਵਿੱਚ ਵੱਖ ਵੱਖ 37 ਥਾਵਾਂ 'ਤੇ ਠਹਿਰਨ ਅਤੇ ਖਾਣ ਪੀਣ ਦੇ ਇੰਤਜ਼ਾਮ ਕੀਤੇ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਨੇ ਰਾਵੀ ਦਰਿਆ ਤੋਂ ਪਾਰ 7 ਪਿੰਡਾਂ ਦੇ ਕੋਈ 60 ਪਰਿਵਾਰਾਂ ਨੂੰ ਖਾਣ ਪੀਣ ਦੀਆਂ ਵਸਤਾਂ ਰਾਸ਼ਨ ਅਤੇ ਦਵਾਈਆਂ ਪਹੁੰਚਾਈਆਂ ਫਾਜ਼ਿਲਕਾ ਦੇ ਪੈਟਰੋਲ ਪੰਪ ਮਾਲਕਾਂ ਨੇ ਕੋਵਿਡ-19 ਦੇ ਟਾਕਰੇ ਲਈ ਗ੍ਰਾਹਕਾਂ ਨੂੰ ਪੈਟਰੋਲ ਪਾਉਣ ਸਮੇਂ ਮਾਸਕ ਲਗਾ ਕੇ ਆਉਣ ਲਈ ਕਿਹਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੋਵਿਡ-19 ਦੇ ਟਾਕਰੇ ਲਈ ਵੱਧ ਤੋਂ ਵੱਧ ਦਾਨ ਦੀ ਅਪੀਲ ਤੋਂ ਪ੍ਰਭਾਵਿਤ ਬਠਿੰਡਾ ਜ਼ਿਲ੍ਹੇ ਦੇ ਕਿਸਾਨ ਨੇ ਕੋਰੋਨਾ ਵਾਇਰਸ ਹਸਪਤਾਲ ਦੀ ਉਸਾਰੀ ਲਈ ਸਰਕਾਰ ਨੂੰ ਆਪਣੀ 1 ਏਕੜ ਜ਼ਮੀਨ ਦੇਣ ਦਾ ਐਲਾਨ ਕੀਤਾ ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ ਇਜਾਜ਼ਤ ਦਿਓ ਨਮਸਕਾਰ